respected teachers, all his college day young bachche, boys and girls, first of all, wish you all a very good morning. Good morning. Good morning. Sir, good morning. Good morning. Good morning. Good morning. जिन्हें छोटी क्लैपिंग कर सकते हैं, जितना हल्ला कर सकते हैं, मैं एक मिनट वास्ते
जीत रही है, ये पार्टी जीत रही है। देखो सब तो बड़ी गल एक चीज सोचिए दे एनु मैं 100 रुपीस दे लगया हां 100 रुपीस दे लगया क्योंकि ए दिल फोड़ के ने शोर मचाया और हमेशा एक चीज याद रखा जे एक अंग्रेजी च कहावत है और जेडी गलत कहावत है अंग्रेजी ही गलत है अपॉर्चुनिटी नॉक्स एट योर डोर It's a wrong English. Opportunity never knocks at your door. Opportunity always opens the door for you, stands behind the door. If you enter, it's fine. If you don't enter, opportunity moves to your neighbors and it walks out. Ek mauka si shor machanda, jis bande da muh mainu sab to zyada khulya dikhya, jinne shor machaya, he gets 100 rupees this month. इस्तेमाल करो जड़ा बच्चा बोल अच्छा सकता है जिसकी कम्युनिकेशन स्किल अच्छी है वो किसी कंपनी में किसी पदे पे किसी जगह भी जॉब ले सकता है गॉड ब्लेस यू मानिश थैंक यू समझना पड़ेगा ये हो सकता है तुम लगे कि मैं मजाक है ये मजाक नहीं सी सीरियस मेथड है ये सीरियस सिस्टम है जब तुम ये पिक्चर देख लोगे तब तुम आज दी स्वेर कभी नहीं भूलेगी तुम हमेशा याद रखोगे एक जिंदगी स्पिरिट टर्निंग का मोड सी जिससे तुम पता लग गया हाउ कैन आई इंप्रूव माय कम्युनिकेशन स्किल्स हाउ कैन आई स्पीक बेटर हाउ कैन आई परफॉर्म बेटर हाउ कैन आई बिल्ड माय कॉन्फिडेंस जब तुम्हारा कम्युनिकेशन स्किल अच्छा होगा तुम्हारा कम्युनिकेशन के नाल-नाल कॉन्फिडेंस भी बढ़ता जाएगा प्रैक्टिस करनी पड़ेगी जिस बच्चे ने मां-पियो उन्हें ये कहते ने जदों देखो शीशे मोरे खड़ा रहता है जदों देखो तैयार होने की टाइम लगाता है जिस कुड़ी की मां ये कहे तेनु जदों देखो तू शीशे के सामने खड़ी रहनी है हटती नहीं वो बच्चा जिंदगी में कामयाब हो जाएगा यू हैव टू लुक स्मार्ट यू हैव टू टॉक स्मार्ट You have to walk smart and you have to behave smart if you want to get a job and a good job, good company, good corporate in future. Tode marks kisne nahi dekhne, tode subject kisne nahi dekhna, tode family nu kisne nahi dekhna, tode badi motorcycle car nu kisne nahi dekhna, tode bade mobile phone nu kisne nahi dekhna, tode ghar de bade drawing room nu kisne nahi dekhna, tode kameez nu kisne nahi dekhna. ਕੋਈ ਟ੍ਰਾਊਜ਼ਰ ਨੂੰ ਕਿਸੇ ਨੇ ਦੇਖਣਾ ਤੁਹਾਡੇ ਅੰਦਰ ਕੀ ਹੈ ਕੰਪਨੀ ਵੁੱਡ ਲਾਈਕ ਟੂ ਨੋ ਦੈਟ ਦ ਟਾਈਮ ਇਜ਼ ਚੇਂਜਿੰਗ ਥਿੰਗਸ ਆਰ ਚੇਂਜਿੰਗ ਐਜੂਕੇਸ਼ਨ ਪਰਸੈਪਸ਼ਨ ਇਜ਼ ਚੇਂਜਿੰਗ ਐਜੂਕੇਸ਼ਨ ਪੈਰਾਮੀਟਰਸ ਆਰ ਚੇਂਜਿੰਗ ਐਜੂਕੇਸ਼ਨ ਸਟਾਈਲ ਇਜ਼ ਚੇਂਜਿੰਗ ਐਜੂਕੇਸ਼ਨ ਇੰਪਾਰਟਿੰਗ ਇਜ਼ ਚੇਂਜਿੰਗ ਔਰ ਜੇ ਇੱਕੋ ਚੀਜ਼ ਹੈ ਜਿਹੜੀ ਇਜ਼ ਕਾਂਸਟੈਂਟ ਬਾਕੀ ਸਭ ਕੁਝ Change is only constant. Change is only constant. ਜਿਹੜਾ ਬੰਦਾ ਵਕਤ ਦੇ ਨਾਲ ਚੇਂਜ ਹੋ ਜਾਏਗਾ ਓਕੇ ਉਹ ਪੜੇ ਚ ਹਰੇ ਕੋਈ ਅਲੱਗ ਫੈਮਿਲੀ ਦਾ ਹੈ
ਅਗਰ ਇਹ ਆਪਣੇ ਘਰ ਜਾਂਦਾ ਹੈ ਤੇ ਇਹਦੇ ਮਾਂ ਪਿਓ ਨੂੰ ਪਹਿਚਾਣਦੇ ਨੇ ਸਾਡਾ ਬੇਟਾ ਆ ਗਿਆ, ਇਹਦੀ ਸਿਸਟਰ ਕਹਿੰਦੀ ਮੇਰਾ ਭਈਆ ਆ ਗਿਆ, ਇਹਦਾ ਭਰਾ ਕਹਿੰਦਾ ਮੇਰਾ ਬ੍ਰਦਰ ਆ ਗਿਆ, ਇਹਦੇ ਰਿਸ਼ਤੇਦਾਰ ਕਹਿੰਦੇ ਨੇ ਬਈ ਮਾਮਾ ਜੀ ਆ ਗਏ, ਬੇਟੂ ਵੀ ਆ ਗਿਆ, ਜਿਹਦਾ ਵੀ ਜੋ ਵੀ ਹੈਗਾ, ਹਰ ਇੱਕ ਨੂੰ ਪਹਿਚਾਣਦਾ ਹੈ, ਇਹਦੀ ਸ਼ਕਲ ਅਲੱਗ ਹੈ, ਸਭ ਕੁਛ ਹੈ, ਸਾਰੀ ਚੀਜ਼ਾਂ ਹੈ। ਇਹ ਬੱਚਾ ਘਰ ਜਾਂਦਾ ਹੈ ਇਹਦੇ ਨਹੀਂ ਕਿ ਇਹ ਪੜੋਸੀਆਂ ਦੇ ਘਰ ਘੁਸ ਜਾਏ ਤੇ ਇਹਦੇ ਮਾਂ ਪਿਓ ਕਹਿਣ ਕਿ ਇਹ ਵੀ ਸਾਡਾ ਪੁੱਤਰ ਆ ਹੀ ਗਿਆ, ਇਹ ਪੜੋਸੀਆਂ ਦਾ ਬੇਟਾ ਹੈ, ਇਹ ਪੜੋਸ ਚ ਰਹਿੰਦਾ ਹੈ, ਇਹਦੀ ਸ਼ਕਲ ਅਲੱਗ ਹੈ, ਇਹਦਾ ਕੱਦ ਅਲੱਗ ਹੈ, ਇਹਦਾ ਰੰਗ ਅਲੱਗ ਹੈ, ਇਹਦੀ ਸੋਚ ਅਲੱਗ ਹੈ, ਇਹਦੀ ਪਹਿਚਾਣ ਅਲੱਗ ਹੈ, ਇਹਦਾ ਪੈਸ਼ਨ ਅਲੱਗ ਹੈ, ਇਹਦੀ ਹੌਬੀਜ਼ ਅਲੱਗ ਹੈ, ਇਹਦਾ ਜਨੂਨ ਅਲੱਗ ਹੈ, ਇਹਦੀ ਹਰ ਚੀਜ਼ ਇਸ ਤੋਂ ਅਲੱਗ ਹੈ। ਇਹ ਦੋਨੋਂ ਇੱਕੋ ਹੀ ਕਲਾਸ ਚ ਬੈਠੇ ਨੇ, ਬਟ ਜਦ ਇਸ ਕਾਲਜ ਤੋਂ ਨਿਕਲਣਗੇ ਇਹ ਦੋਨੋਂ ਡਿਫਰੈਂਟ ਹੋਣਗੇ। ਦੇ ਆਰ ਇੰਡੀਵਿਜੁਅਲਸ, ਪਰਮਾਤਮਾ ਨੇ, ਖੁਦਾ ਨੇ, ਵਾਹਿਗੁਰੂ ਨੇ, ਈਸ਼ਵਰ ਨੇ, ਅੱਲਾ ਨੇ, ਜੀਸਸ ਨੇ, ਜਿਹਨੂੰ ਤੁਸੀਂ ਮੰਨਦੇ ਹੈਗੇ ਹੋ, ਉਹਨੇ ਸਾਨੂੰ ਸਭ ਨੂੰ ਵੱਖ ਵੱਖ ਬਣਾਇਆ ਹੈਗਾ। ਕੋਈ ਗੋਰਾ ਹੈ, ਕੋਈ ਕਾਲਾ ਹੈ, ਕੋਈ ਛੋਟਾ ਹੈ, ਕੋਈ ਲੰਬਾ ਹੈ, ਕੋਈ ਮੋਟਾ ਹੈ, ਕੋਈ ਚਸ਼ਮੇ ਨਾਲ ਹੈ, ਕੋਈ ਚਸ਼ਮੇ ਬਿਨਾਂ ਹੈ, ਕੋਈ ਕਦੀ ਦੂਜੇ ਨੂੰ ਦੇਖ ਕੇ ਖੁਸ਼ ਹੁੰਦਾ ਹੈ, ਕੋਈ ਖੁਸ਼ ਹੀ ਨਹੀਂ ਹੁੰਦਾ, ਕੋਈ ਸਵੇਰੇ 6 ਵਜੇ ਉੱਠਦਾ ਹੈ ਉਹਨੂੰ ਵਿਚਾਰ ਹੀ ਵਿਚਾਰ ਆਉਂਦੇ ਨੇ, ਕੋਈ ਬੰਦਾ ਦੁਪਹਿਰ ਤੱਕ ਕਹਿੰਦਾ ਇੱਕ ਵਿਚਾਰ ਤੇ ਆ ਗਿਆ ਹੈ, ਇੱਕ ਵਿਚਾਰ ਤੇ ਆ ਗਿਆ, ਉਹਨੂੰ ਵਿਚਾਰ ਹੀ ਨਹੀਂ ਆਉਂਦਾ। ਕੋਈ ਬੰਦਾ ਸਵੇਰੇ ਉੱਠਦਾ ਹੈ, ਨਾਸ਼ਤਾ ਕਰਦਾ ਹੈ, ਬਾਹਰ ਚੱਕਰ ਲਾ ਆਉਂਦਾ ਹੈ, ਫਿਰ ਆਉਂਦਾ ਹੈ, ਥੋੜ੍ਹੇ ਦੇਰ ਖਾਣਾ ਖਾਂਦਾ ਹੈ, ਟੈਲੀਵਿਜ਼ਨ ਦੇਖਦਾ ਹੈ, ਫਿਰ ਦੋਸਤਾਂ ਨਾਲ ਚੱਕਰ ਲਾਉਂਦਾ ਹੈ, ਰਾਤ ਹੋ ਜਾਂਦੀ ਹੈ, ਇੱਕ ਦਿਨ ਗੁਜ਼ਾਰ ਦਿੰਦਾ ਹੈ। ਦੂਜਾ ਬੰਦਾ ਹੈ ਸਵੇਰੇ ਉੱਠਦੇ ਆਪਣੀ ਪਲੈਨਿੰਗ ਕਰਦਾ ਹੈ, ਹਾਊ ਐਮ ਆਈ ਗੋਇੰਗ ਟੂ ਮੇਕ ਆਪਟੀਮਮ ਯੂਜ਼ ਆਫ ਮਾਈ ਡੇ, ਉਸ ਫਿਰ ਤੋਂ ਆਪਣੀ ਪਲੈਨਿੰਗ ਕਰਦਾ ਹੈ, ਔਰ 24 ਘੰਟੇ ਦਾ ਸਹੀ ਇਸਤੇਮਾਲ। ਕਲਾਸ ਕੋਈ ਹੁੰਦੀ ਹੈ, ਟੀਚਰ ਕੋਈ ਹੁੰਦਾ ਹੈ, ਸਬਜੈਕਟ ਕੋਈ ਹੁੰਦਾ ਹੈ, ਇਹ ਖਿੜਕੀ ਹੋਈ ਹੁੰਦੀ ਹੈ, ਇਹ ਪੱਖਾ ਹੋਈ ਹੁੰਦਾ ਹੈ, ਇਹ ਲਾਈਟ ਹੋਈ ਹੁੰਦੀ ਹੈ, ਇਹ ਦਰਵਾਜ਼ਾ ਹੋਈ ਹੁੰਦਾ ਹੈ, ਐਸਾ ਕਿਉਂ ਹੁੰਦਾ ਹੈ? ਕਿਸੇ ਕਿਸੇ ਟੀਚਰ ਦੀ ਕਲਾਸ ਅੱਛੀ ਲੱਗਦੀ ਹੈ ਔਰ ਕਿਸੇ ਕਿਸੇ ਟੀਚਰ ਦੀ ਕਲਾਸ ਜਮਾ ਹੀ ਅੱਛੀ ਨਹੀਂ ਲੱਗਦੀ। ਉਹ ਕੋਈ ਮਾਰਨ ਦਾ ਜੀ ਕਰਦਾ ਜਿਹਦੀ ਕਲਾਸ ਚੰਗੀ ਨਹੀਂ ਲੱਗਦੀ, ਦਿਲ ਕਰਦਾ ਹੈ ਜਦੋਂ ਬਣ ਰਿਹਾ ਹੁੰਦਾ ਜਾਂ ਬਣ ਰਹੀ ਹੁੰਦੀ ਹੈ, ਕਹਿੰਦਾ ਓਏ ਓਏ ਫਿਰ ਆ ਗਿਆ, ਓਏ ਓਏ ਇਹਦੀ ਮਾਈ ਤੇ ਵੀ ਬਿਮਾਰ ਹੋ ਗਈ, ਸਾਲ ਨਹੀਂ ਆਉਂਦਾ ਤੇ ਚੰਗਾ ਸੀ, ਇਹਦਾ ਨਿਆਣਾ ਕਿ ਵੀ ਬਿਮਾਰ ਹੋ ਗਿਆ, ਇਹਦੀ ਗੱਡੀ ਕਿ ਵੀ ਪੰਚਰ ਹੋ ਗਈ। ਔਰ ਜਿਸ ਟਾਈਮ ਉਹਦੀ ਕਲਾਸ ਖਤਮ ਹੁੰਦੀ ਹੈ ਤੁਸੀਂ ਆਪਣੇ ਦੋਸਤ ਨੂੰ ਚੱਪੀ ਪਾ ਕੇ ਦੋ, ਚੰਗਾ ਸਾਲਾ ਚਲਾ ਗਿਆ, ਚੰਗਾ ਇਹਦੀ ਕਲਾਸ ਖਤਮ ਹੋ ਗਈ, ਚੰਗਾ ਰਹਿ ਗਿਆ, ਔਰ ਤੁਸੀਂ ਖੁਸ਼ ਹੋ ਜਾਂਦੇ ਹੋ। ਔਰ ਕਿਸੇ ਕਿਸੇ ਦੀ ਕਲਾਸ ਹੈ ਤੁਹਾਨੂੰ ਲੱਗਦਾ ਹੈ ਓ ਮਾਈ ਗਾਡ 10 ਵਜੇ ਨੇ ਯਾਰ ਇਹਦੀ ਕਲਾਸ ਖਤਮ ਹੋ ਗਈ ਹੈ, ਕਿਉਂਕਿ ਤੁਹਾਨੂੰ ਸਬਜੈਕਟ ਚੰਗਾ ਲੱਗਦਾ ਹੈ। ਜਿਸ ਬੰਦੇ ਨੂੰ ਕ੍ਰਿਕਟ ਅੱਛੀ ਲੱਗਦੀ ਹੈ, ਇੰਡੀਆ ਔਰ ਆਸਟ੍ਰੇਲੀਆ ਦੇ ਵਿੱਚ ਮੈਚ ਹੋ ਰਿਹਾ ਹੈ, ਸਾਡਾ ਬੰਦਾ 5-5.5 ਘੰਟੇ ਦਾ ਟਾਈਮ ਦਾ ਡਿਫਰੈਂਸ ਹੈ, ਮੈਚ ਮੈਲਬਰਨ ਚ ਹੋ ਰਿਹਾ ਹੈ, ਮੈਚ ਸਿਡਨੀ ਚ ਹੋ ਰਿਹਾ ਹੈ, ਮੈਚ ਐਡਲੇਡ ਚ ਹੋ ਰਿਹਾ ਹੈ, ਮੈਚ ਪਰਥ ਚ ਹੋ ਰਿਹਾ ਹੈ, ਇੰਡੀਆ ਦੀ ਟੀਮ ਉੱਥੇ ਖੇਡਣ ਗਈ ਹੈ, ਤੁਸੀਂ 4 ਵਜੇ ਸਰਦੀਆਂ ਚ 15 ਜਨਵਰੀ ਚ ਠੰਡ ਚ ਆਪਣੇ ਕਮਰੇ ਦੇ ਅੰਦਰ ਛੋਟੀ ਚਿਟਨੀ ਲਾ ਕੇ ਮੰਮੀ ਡੈਡੀ ਨਾਲ ਸੁਣ ਲੈਣ, ਥੋੜ੍ਹਾ ਜਿਹਾ ਵਾਲਿਊਮ ਘੱਟ ਕਰਕੇ ਸਾਰਾ ਕੁਛ ਕਰਕੇ ਰਜਾਈ ਚ ਐਵੇਂ ਬੈਠੇ ਹੁੰਦੇ ਹੋ ਜਿਵੇਂ ਅਵਾਰਡ ਤੁਹਾਨੂੰ ਮਿਲਣ ਵਾਲਾ ਹੈ। ਔਰ ਜਿਸ ਟਾਈਮ ਵਿਰਾਟ ਕੋਹਲੀ ਅਨੁਸ਼ਕਾ ਸ਼ਰਮਾ ਨੂੰ ਵੇਖ ਕੇ ਛੱਕਾ ਲਾਉਂਦਾ ਹੈ, ਜਿਸ ਟਾਈਮ ਵਿਰਾਟ ਕੋਹਲੀ ਪਹਿਲੇ ਬਾਲ ਦੇਖਦਾ ਹੈ, ਫਿਰ ਬੈਟ ਦੇਖਦਾ ਹੈ, ਫਿਰ ਅਨੁਸ਼ਕਾ ਨੂੰ ਦੇਖਦਾ ਹੈ, ਫਿਰ ਛੱਕਾ ਮਾਰਦਾ ਹੈ, ਔਰ ਛੱਕਾ ਮਾਰਨ ਤੋਂ ਬਾਅਦ ਅਨੁਸ਼ਕਾ ਦੇਖਦੀ ਹੈ ਕਿ ਕਮਾਲ ਕਰਦਾ ਤੂੰ ਵਿਰਾਟ। ਉਸ ਟਾਈਮ ਤੁਸੀਂ ਇਹ ਸ਼ਹਿਰ ਦੇ ਅੰਦਰ ਆਪਣੇ ਘਰ ਦੇ ਅੰਦਰ ਸਵੇਰੇ ਛੱਕਾ ਉਹਨੇ ਮਾਰਿਆ, ਵੇਖਿਆ ਅਨੁਸ਼ਕਾ ਨੂੰ 2 ਕਰੋੜ ਉਹਨੂੰ ਮਿਲਿਆ, ਤੁਸੀਂ ਆਪਣੇ ਬੈਂਚ ਚ ਉੱਠ ਰਹੇ ਹੁੰਦੇ ਹੋ, ਤੁਹਾਨੂੰ ਕੀ ਮਿਲਿਆ, ਤੁਸੀਂ ਕਿਉਂ ਉੱਠ ਰਹੇ ਹੋ, ਤੁਹਾਨੂੰ ਕੀ ਲੱਭਿਆ? That is called passion. ਅੰਗਰੇਜ਼ੀ ਦਾ ਸ਼ਬਦ ਹੈ, that is called passion. ਅੱਜ ਤੋਂ ਬਾਅਦ ਕੋਈ ਬੱਚਾ ਇਹ ਨਾ ਸੋਚੇ ਕਿ ਮੇਰੇ ਫਰੈਂਡ ਨੇ ਕੀ ਬਣਨਾ ਹੈ, ਮੈਂ ਕੀ ਬਣਨਾ ਹੈ, ਤੁਸੀਂ ਇਹ ਵਰਕਆਊਟ ਕਰਨਾ ਹੈਗਾ। ਨਾਓ ਹਰੇ ਬੱਚੇ ਨੂੰ ਇਹ ਸਮਝਣਾ ਹੈਗਾ, ਬੜਾ ਜ਼ਰੂਰੀ ਹੈਗਾ, ਆਪਣੇ 24 ਆਵਰ ਦਾ ਤੁਸੀਂ ਬੈਸਟ ਇਸਤੇਮਾਲ ਕਿਸ ਤਰ੍ਹਾਂ ਕਰਨਾ ਹੈ, that part is very important. ਤੁਸੀਂ ਆਪਣੀ ਫਿਲਮ ਦੇ ਖੁਦ ਡਾਇਰੈਕਟਰ ਹੋ, ਖੁਦ ਪ੍ਰੋਡਿਊਸਰ ਹੋ, ਖੁਦ ਐਕਟਰ ਹੋ, ਤੁਹਾਨੂੰ ਕੋਈ ਕੁਛ ਨਹੀਂ ਬਣਾ ਸਕਦਾ, ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ, ਕੋਈ ਟੀਚਰ ਨਹੀਂ ਬਣਾ ਸਕਦਾ, ਕੋਈ ਕਾਲਜ ਨਹੀਂ ਬਣਾ ਸਕਦਾ, ਕੋਈ ਇੰਸਟੀਟਿਊਟ ਨਹੀਂ ਬਣਾ ਸਕਦਾ, ਕੋਈ ਸਕੂਲ ਨਹੀਂ ਬਣਾ ਸਕਦਾ, ਪੇਰੈਂਟਸ ਨਹੀਂ ਬਣਾ ਸਕਦੇ, ਪੈਸਾ ਨਹੀਂ ਬਣਾ ਸਕਦਾ, ਸ਼ੋਹਰਤ ਨਹੀਂ ਬਣਾ ਸਕਦੀ, ਕੁਛ ਵੀ ਨਹੀਂ ਬਣਾ ਸਕਦਾ ਤੁਹਾਨੂੰ, ਜੋ ਕੁਛ ਤੁਸੀਂ ਬਣੋਗੇ ਉਹ ਤੁਹਾਡੀ ਸੋਚ ਹੈ, ਉਹ ਤੁਹਾਡੇ ਆਪਣੇ ਐਫਰਟਸ ਨੇ, ਉਹ ਤੁਹਾਡੀ ਆਪਣੀ ਲਗਨ ਹੈ। ਔਰ ਕੋਈ ਵੀ ਬੱਚਾ
ਕੋਈ ਐਸਾ ਪ੍ਰੋਫੈਸ਼ਨ ਨਾ ਲੈ ਕੇ ਜਾਏ ਜਿਹੜਾ ਤੁਹਾਨੂੰ ਚੰਗਾ ਨਹੀਂ ਲੱਗਦਾ। ਫਰੋਮ ਟੂਡੇ ਉਸ ਪ੍ਰੋਫੈਸ਼ਨ ਦੇ ਬਾਰੇ ਸੋਚੋ। ਅਗਰ ਤੁਹਾਨੂੰ ਡਾਂਸ ਅੱਛਾ ਲੱਗਦਾ ਹੈ, ਭੰਗੜਾ ਅੱਛਾ ਲੱਗਦਾ ਹੈ, ਗਿੱਧਾ ਅੱਛਾ ਲੱਗਦਾ ਹੈ, ਸੰਗੀਤ ਅੱਛਾ ਲੱਗਦਾ ਹੈ, ਐਂਕਰਿੰਗ ਸਤਿੰਦਰ ਸੱਤੀ 5000 ਰੁਪਏ ਚ ਸਟਾਰਟ ਕੀਤਾ ਸੀ, ਅੱਜ 5000 ਰੁਪਏ ਲੈਂਦੀ ਹੈ ਘੰਟਾ ਬੋਲਣ। 5000 ਤੋਂ 5 ਲੱਖ ਤੱਕ ਪਹੁੰਚੀ ਹੈ ਬਿਕੋਜ਼ ਸ਼ੀ ਐਂਪਾਵਰਡ ਹਰਸੈਲਫ, ਸ਼ੀ ਇੰਜੋਇਸ ਵੈਨ ਸ਼ੀ ਟਾਕਸ। ਮੈਂ ਕਿਸੇ ਕਿਤਾਬ ਨੂੰ ਰੈਫਰ ਕਰੇ ਬਗੈਰ ਤੁਹਾਡੇ ਨਾਲ 4 ਘੰਟੇ, 5 ਘੰਟੇ, 6 ਘੰਟੇ, 7 ਘੰਟੇ, 8 ਘੰਟੇ ਗੱਲ ਕਰ ਸਕਦਾ। ਸਬਜੈਕਟ ਦੀ ਗੱਲ ਨਹੀਂ ਕਰਾਂਗਾ, ਲੇਕਿਨ ਐਸਾ ਤੁਹਾਡੇ ਅੰਦਰ ਐਂਪਾਵਰ ਕਰਦਾ ਗਾ ਕਿ ਤੁਹਾਨੂੰ ਲੱਗਣ ਲੱਗ ਜਾਏਗਾ ਯਾਰ ਮੈਨੂੰ ਅੱਜ ਤੱਕ ਸਮਝ ਨਹੀਂ ਸੀ ਮੈਂ ਕੀ ਕਰ ਰਿਹਾ। ਬੇਟਾ ਬਾਤ ਨਹੀਂ ਕਰੋ, ਬਾਤ ਨਹੀਂ ਕਰੋ। ਓਕੇ, ਦੈਟ ਵਾਟ ਇਜ਼ ਵੈਰੀ ਇੰਪੋਰਟੈਂਟ। 2 ਦਿਨ ਹਰ ਇਨਸਾਨ ਦੀ ਜ਼ਿੰਦਗੀ 'ਚ ਬਹੁਤ ਕੀਮਤੀ ਹੈ ਜਿਹੜਾ ਹਰੇਕ ਨੂੰ ਸਮਝ ਲੈਣੇ। 2 ਦਿਨ ਇਸ ਟੌਪ 'ਚੋਂ ਇਹ ਗੱਲ ਸਮਝ ਜਾਓ, 2 ਦਿਨ ਬੜੇ ਕੀਮਤੀ ਨੇ। ਪਹਿਲਾ ਉਹ ਦਿਨ ਜਿਹੜਾ ਆਪਦਾ ਹੈਪੀ ਬਰਥਡੇ ਹੈ, ਹਰ ਇੱਕ ਬੱਚੇ ਨੂੰ ਆਪਣਾ ਹੈਪੀ ਬਰਥਡੇ ਪਤਾ ਹੈ। ਕੋਈ ਬੱਚਾ ਐਸਾ ਨਹੀਂ ਜਿਹਨੂੰ ਇਹ ਨਹੀਂ ਪਤਾ, ਹੋ ਸਕਦਾ ਇਹ ਪਤਾ ਹੋਏਗਾ ਕਿ ਮੇਰਾ ਟਾਈਮ ਆਫ ਬਰਥ ਕੀ ਹੈ, ਪਲੇਸ ਆਫ ਬਰਥ ਕੀ ਹੈ, ਕਿਹੜੀ ਜਗ੍ਹਾ 'ਤੇ, ਕਿੰਨੇ ਵਜੇ ਕੀ ਹੈ, ਨਕਸ਼ਤਰਾਂ ਨਕਸ਼ੁਤਰਾਂ ਜੋ ਕੁਝ ਵੀ ਹੈ, ਸਾਰੀਆਂ ਚੀਜ਼ਾਂ ਹਰ ਇੱਕ ਬੰਦੇ ਨੂੰ ਪਤਾ ਹੈ। 2 ਦਿਨ ਹਰ ਇਨਸਾਨ ਦੀ ਜ਼ਿੰਦਗੀ 'ਚ ਬਹੁਤ ਕੀਮਤੀ ਹੈ। 1 ਇਜ਼ ਯੋਰ ਹੈਪੀ ਬਰਥਡੇ ਜਿਹੜਾ ਸੈਲੀਬ੍ਰੇਟ ਕਰਦੇ ਹੋ, ਔਰ ਦੂਜਾ ਉਹ ਦਿਨ ਜਿਸ ਦਿਨ ਤੁਹਾਨੂੰ ਇਹ ਸਮਝ ਆ ਜਾਏ, ਪਹਿਲਾ ਦਿਨ ਜਿਸ ਦਿਨ ਮੈਂ ਪੈਦਾ ਹੋਇਆ ਉਹ ਦਿਨ ਹੈ ਮੇਰੀ ਜ਼ਿੰਦਗੀ ਦਾ ਕੀਮਤੀ, ਦੂਜਾ ਦਿਨ ਉਹ ਦਿਨ ਕੀਮਤੀ ਹੈ ਜ਼ਿੰਦਗੀ ਦਾ ਜਿਸ ਦਿਨ ਇਹ ਸਮਝ ਆ ਜਾਏ ਕਿ ਮੈਂ ਪੈਦਾ ਹੋਇਆ ਕਿਉਂ, ਮੈਂ ਕਰ ਕੀ ਰਿਹਾ ਹਾਂ, ਮੈਂ ਕਰ ਕੀ ਸਕਦਾ ਹਾਂ, ਮੇਰਾ ਪੋਟੈਂਸ਼ੀਅਲ ਕੀ ਹੈ, ਮੇਰਾ ਜਨੂਨ ਕੀ ਹੈ। ਗੁਲ ਬਨਾਤ ਨੂੰ ਅਸੀਂ 1996 'ਚ ਲਾਂਚ ਕੀਤਾ ਫਿਲਮਾਂ 'ਚ, ਉਸ ਤੋਂ ਪਹਿਲੇ ਗੁਲ ਬਨਾਤ ਕਦੀ ਵੀ ਫਿਲਮਾਂ 'ਚ ਨਹੀਂ ਆਈ ਸੀ, ਉਹਨੂੰ ਕੁਛ ਪਤਾ ਨਹੀਂ ਸੀ ਕਿ ਫਿਲਮਾਂ ਕੀ ਹੋਈਆਂ ਨੇ, ਉਹਨੇ ਕਦੇ ਰੈਂਪ ਵੀ ਵਾਕ ਨਹੀਂ ਕੀਤਾ ਸੀ ਫੈਸ਼ਨ ਸ਼ੋਅ ਦਾ। ਫਸਟ ਟਾਈਮ ਸ਼ੀ ਮੈਟ 17 April 1995, 96 'ਚ ਅਸੀਂ ਪਹਿਲਾ ਸ਼ੋਅ ਕਪੂਰਥਲਾ 'ਚ ਕੀਤਾ, ਜਿਹਦੇ 'ਚ 100 ਈਅਰਸ ਆਫ ਪੰਜਾਬ 10 ਸੀਕੁਐਂਸ ਸੀ, ਔਰ ਉਸ ਫੈਸ਼ਨ ਸ਼ੋਅ ਦੇ ਅੰਦਰ ਹਰ 10 ਸਾਲ ਤੋਂ ਬਾਅਦ ਅਸੀਂ ਡਰੈਸ ਨੂੰ ਚੇਂਜ ਕਰਦੇ ਸੀ। ਗੁਲਬਨਾ ਪਾਰਟਿਸਪੇਟਿਡ ਫੋਰ ਦਾ ਫਸਟ ਟਾਈਮ ਇਨ ਦੈਟ ਫੈਸ਼ਨ ਸ਼ੋਅ, ਉੱਥੋਂ ਸਟਾਰਟ ਕੀਤਾ। ਦੈਨ ਸ਼ੀ ਗੋਟ ਐਨ ਐਂਟਰੀ ਇਨ ਟੂ ਫਿਲਮਸ ਐਂਡ ਆਲ ਦੈਟ। ਸੁਨੀਲ ਗਰੋਵਰ ਨਵਜੋਤ ਸਿੱਧੂ ਤੋਂ ਵੀ ਜ਼ਿਆਦਾ ਘਬਰਾਉਂਦਾ ਸੀ ਕਿਸੇ ਨਾਲ ਗੱਲ ਕਰਦੇ ਹੋਏ, ਜਿਹੜਾ ਅੱਜ ਬੁੱਧੀ ਹੈ, ਜਿਹੜਾ ਕਪਿਲ ਸ਼ਰਮਾ ਦੇ ਨਾਲ ਆਉਂਦਾ ਹੈ, ਉਹਨੂੰ ਅਸੀਂ ਲਾਂਚ ਕੀਤਾ 1998 ਦੇ ਅੰਦਰ। ਫੁਕਰੇ ਪਿਕਚਰ ਆਈ, ਉਹਦੇ 'ਚ ਜਿਹੜਾ ਚੂਚਾ ਬੱਚਾ ਬਣਿਆ ਹੈ, ਦੈਟਸ ਅਗੇਨ ਆਵਰ ਪ੍ਰੋਡਕਸ਼ਨ ਵਰੁਣ ਸ਼ਰਮਾ। ਉਸ ਤੋਂ ਬਾਅਦ ਵੀ ਆਈ ਡੋਲੀ ਕੀ ਡੋਲੀ, ਹੁਣ ਆ ਰਿਹਾ ਹੈ ਸ਼ਾਹਰੁਖ ਨਾਲ ਦਿਲ ਵਾਲੇ, ਇੱਕ ਉਹਦੀ ਹੋਰ ਪਿਕਚਰ ਆ ਗਈ ਕਿਸ ਕਿਸ ਕੋ ਪਿਆਰ ਕਰੂੰ ਕਪਿਲ ਦੇ ਨਾਲ। ਬੱਚਾ ਇੱਕ ਵਾਰੀ ਸੋਚ ਲੈ ਕਿ ਮੈਂ ਕੁਛ ਕਰਨਾ ਹੈ, ਤੁਹਾਡੇ ਸਾਰਿਆਂ 'ਚ ਕੁਛ ਨਾ ਕੁਛ ਟੈਲੈਂਟ ਹੈਗਾ, ਤੁਹਾਡੇ ਸਾਰਿਆਂ 'ਚ ਕੁਛ ਨਾ ਕੁਛ ਰੁਚੀ ਹੈਗੀ ਹੈ, ਹਰੇਕ ਦੀ ਕੋਈ ਨਾ ਕੋਈ ਹੌਬੀ ਹੈ। ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਆਪਣੀ ਹੌਬੀ ਨੂੰ, ਆਪਣੇ ਪੈਸ਼ਨ ਨੂੰ ਆਪਣੇ ਪ੍ਰੋਫੈਸ਼ਨ 'ਚ ਕਿਸ ਤਰ੍ਹਾਂ ਚੇਂਜ ਕਰਦੇ ਹੋ। ਨੋਬਡੀ ਐਲਸ ਕੈਨ ਡੂ ਇਟ। ਅੱਜ ਤੋਂ ਬਾਅਦ ਇਸ ਫਿਨਿਸ਼ਿੰਗ ਸਕੂਲ ਦਾ ਕਨਸੈਪਟ ਕੀ ਹੈ, ਇਸ ਫਿਨਿਸ਼ਿੰਗ ਸਕੂਲ ਦਾ ਮਤਲਬ ਕੀ ਹੈ, ਇਸ ਫਿਨਿਸ਼ਿੰਗ ਸਕੂਲ ਨੂੰ ਕਿਉਂ ਲੈ ਕੇ ਆਏ। ਜਿਹੜੀ ਤੁਸੀਂ ਪੜ੍ਹਾਈ ਲਿਖਾਈ ਕਰ ਰਹੇ ਹੋ, ਤੁਹਾਡੇ 35% ਮਾਰਕਸ ਆ ਜਾਣ ਜਾਂ 95% ਮਾਰਕਸ ਆ ਜਾਣ, ਕੋਈ ਫਰਕ ਨਹੀਂ ਪੈਣ ਵਾਲਾ। ਤੁਸੀਂ ਕਾਮਰਸ ਪੜ੍ਹ ਰਹੇ ਹੋ, ਸਾਇੰਸ ਪੜ੍ਹ ਰਹੇ ਹੋ, ਆਰਟਸ ਪੜ੍ਹ ਰਹੇ ਹੋ, ਹਿਸਟਰੀ ਪੜ੍ਹ ਰਹੇ ਹੋ, ਡਜ਼ਨਟ ਮੇਕ ਅ ਡਿਫਰੈਂਸ। ਸਬਜੈਕਟ ਕੀ ਹੈ, ਪਰਸੈਂਟੇਜ ਕੀ ਹੈ, ਮਾਰਕਸ ਕੀ ਹੈ, ਇਹਦਾ ਕੋਈ ਕ੍ਰਾਈਟੀਰੀਆ ਨਹੀਂ। ਕ੍ਰਾਈਟੀਰੀਆ ਹੋਏਗਾ ਹਰੇਕ ਬੱਚੇ ਨੂੰ ਆਪਣੀ 2 ਸਕਿੱਲਸ 'ਤੇ ਕੰਮ ਕਰਨਾ ਹੈ ਫਿਨਿਸ਼ਿੰਗ ਸਕੂਲ 'ਚ। ਨੰਬਰ 1 ਯੋਰ ਕਮਿਊਨੀਕੇਸ਼ਨ ਸਕਿੱਲ ਐਂਡ ਨੰਬਰ 2 ਯੋਰ ਪਰਸਨੈਲਿਟੀ। ਹਰੇਕ ਬੱਚੇ ਨੂੰ ਇਹ ਸੋਚਣਾ ਹੈ, ਯੂ ਹੈਵ ਟੂ ਸਟੈਂਡ ਬਿਫੋਰ ਮਿਰਰ, ਯੂ ਹੈਵ ਟੂ ਲੁੱਕ ਸਮਾਰਟ, ਯੂ ਹੈਵ ਟੂ ਟਾਕ ਸਮਾਰਟ, ਯੂ ਹੈਵ ਟੂ ਵਾਕ ਸਮਾਰਟ। ਜਿਹੜਾ ਬੱਚਾ ਖੁਦ ਨੂੰ ਪਿਆਰ ਕਰਦਾ ਹੈ, ਜਿਹੜਾ ਇਨਸਾਨ ਆਪਣੇ ਆਪ ਨੂੰ ਪਿਆਰ ਕਰਦਾ ਹੈ, ਤੁਸੀਂ ਪੱਗ ਬੰਨਦੇ ਹੋ ਉਸ ਟਾਈਮ ਚੰਗੇ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਸਾਈਡ ਤੋਂ ਦੇਖ ਕੇ ਸਭ ਕੁਛ ਕਰਕੇ, ਹਰ ਕੋਈ ਲੁੱਕ ਸਮਾਰਟ। ਨਵਜੋਤ ਸਿੱਧੂ ਕੋਲ ਸਿਰਫ 800 ਤਾਲੀਆਂ, 350 ਪੱਗ ਔਰ ਤਕਰੀਬਨ 200 ਸੂਟ ਹੈਗੇ ਨੇ ਅੱਜ ਦੀ ਡੇਟ 'ਚ, ਔਰ ਉਹ ਸਾਰੇ ਉਹਨਾਂ ਕੰਪਨੀਆਂ ਨੇ ਪੇ ਕੀਤਾ ਹੈ ਜਿਨ੍ਹਾਂ ਨੇ ਉਹਨੂੰ ਬੁਲਵਾਇਆ ਬੋਲਣ ਵਾਸਤੇ। ਕੰਪਨੀਸ ਵਿਲ ਪੇ ਫੋਰ ਯੂ, ਕਾਰਪੋਰੇਟ ਵਿਲ ਪੇ ਫੋਰ ਯੂ, ਦੇ ਵਿਲ ਪੇ ਫੋਰ ਯੋਰ ਕਾਸਟਿਊਮ, ਦੇ ਵਿਲ ਪੇ ਫੋਰ ਯੋਰ ਮੇਕਅਪ, ਦੇ ਵਿਲ ਮੇਕ ਹਿਊਜ ਪੇਮੈਂਟ। ਅੱਜ 1 ਸਾਲ ਦਾ ਨਵਜੋਤ ਸਿੱਧੂ ਜੀ 8 ਕਰੋੜ ਰੁਪਇਆ ਕਮਾਉਂਦਾ ਹੈ ਸਿਰਫ ਬੋਲਣ ਦਾ, ਹੱਸਣ ਦਾ, ਬੋਲਣ ਦਾ ਔਰ ਸ਼ੇਰੋ ਸ਼ਾਇਰੀ ਦਾ।
ਇਹ ਤਿੰਨ ਚੀਜ਼ਾਂ ਦਾ ਅਗਰ ਇੱਕ ਬੰਦੇ ਨੂੰ ਇੱਕ ਸਾਲ 'ਚ 8 ਕਰੋੜ ਰੁਪਇਆ ਮਿਲਦਾ ਹੈ, ਤੁਸੀਂ ਸਰਪ੍ਰਾਈਜ਼ ਹੋ ਜਾਓਗੇ। ਜਿਹੜੇ ਇੱਕ ਘੰਟੇ ਲਈ ਐਂਕਰਿੰਗ ਕਰਦੇ ਨੇ ਫਿਲਮ ਸ਼ੋਅ ਦੀ, ਉਹ 8 ਤੋਂ 10 ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਨੇ ਇੱਕ ਘੰਟਾ ਬੋਲਣ ਦਾ। ਕਮਿਊਨੀਕੇਸ਼ਨ ਸਕਿੱਲ ਇਜ਼ ਵੈਰੀ ਵੈਰੀ ਇੰਪੋਰਟੈਂਟ। ਫਿਨਿਸ਼ਿੰਗ ਸਕੂਲ ਦੇ ਅੰਦਰ ਹਰ ਇੱਕ ਬੱਚੇ ਨੂੰ ਕਮਿਊਨੀਕੇਸ਼ਨ ਸਕਿੱਲ ਨੂੰ ਕਿੱਦਾਂ ਇੰਪਰੂਵ ਕਰ ਸਕਦੇ ਹਾਂ। ਕਈ ਬੱਚੇ ਬੜੇ ਸਮਾਰਟ ਹੁੰਦੇ ਨੇ, ਉਹਨਾਂ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਹੁੰਦਾ ਹੈ, ਪਰ ਉਹਨਾਂ ਨੂੰ ਹਮੇਸ਼ਾ ਇੱਕ ਖੌਫ ਹੁੰਦਾ ਹੈ, ਮੈਂ ਕਿਸੇ ਦੇ ਸਾਹਮਣੇ ਕਵਾਂਗਾ ਤੇ ਕਿਤੇ ਗਲਤ ਨਾ ਕਹਿ ਜਾਵਾਂ, ਮੈਂ ਕਿਸੇ ਦੇ ਸਾਹਮਣੇ ਕਵਾਂਗੀ ਤੇ ਕਿਤੇ ਲੋਕੀ ਹੱਸ ਨਾ ਪੈਣ। ਇਸ ਸੰਸਾਰ 'ਚ ਸਾਰੇ ਬੰਦੇ ਬਗੈਰ ਕੱਪੜਿਆਂ ਦੇ ਤੇ ਬਗੈਰ ਆਵਾਜ਼ ਦੇ ਆਏ ਨੇ। ਜਦ ਬੱਚਾ ਪੈਦਾ ਹੁੰਦਾ ਹੈ, ਡਾਕਟਰ ਉਲਟਾ ਪਟਕ ਕੇ ਤੇ ਉਹਦੇ ਪਿੱਛੇ ਇੱਕ ਤਮਾਚਾ ਮਾਰਦਾ ਹੈ ਤਾਂ ਕਿ ਬੱਚਾ ਰੋਏ, ਪਹਿਲੀ ਵਾਰੀ ਉਹਨੂੰ ਰੁਲਾਉਂਦਾ ਹੈ। That is the norm of the nature. That is the norm of the universe. Kisi ki koi paasha nahi hundi, kisi de koi kapde nahi hunde jade sansar ch aunda hai. Jo kuch vi assi paande ha, jo kuch vi assi sochde ha, jo kuch vi assi bolde ha, eh assi acquire karde ha over a period of time. How much are we interested to communicate effectively? Okay. ਮਾਂ ਬੋਲੀ ਬੰਦਾ ਕੋਈ ਨਹੀਂ ਬੋਲਦਾ। ਪੰਜਾਬੀ ਕਦੇ ਨਹੀਂ ਭੁੱਲਾਂਗੇ, ਭਾਵੇਂ ਜਿੱਥੇ ਮਰਜ਼ੀ ਚਲੇ ਜਾਓ, ਕੈਨੇਡਾ ਚਲੇ ਜਾਓ, ਅਮਰੀਕਾ ਚਲੇ ਜਾਓ, ਕਿਸੇ ਕੰਟਰੀ 'ਚ ਵੀ ਚਲੇ ਜਾਓ। ਜਿਹੜੇ ਬੱਚੇ ਵੀ ਬਾਹਰ ਜਾਣਾ ਚਾਹੁੰਦੇ ਨੇ, ਬਹੁਤ ਸਾਰੇ ਬੱਚੇ, ਤਕਰੀਬਨ 12,000 ਦੇ ਕਰੀਬ ਬੱਚੇ ਬਾਹਰ ਅਸੀਂ ਭੇਜੇ ਹੈਗੇ ਨੇ ਵਿਦਆਊਟ ਚਾਰਜਿੰਗ ਸਿੰਗਲ ਰੁਪੀ ਫਰੋਮ ਐਨੀ ਚਾਈਲਡ। ਵੀ ਆਰ ਨਾਟ ਅ ਟ੍ਰੈਵਲ ਏਜੰਟ, ਵੀ ਆਰ ਨਾਟ ਅ ਟੂਰ ਆਪਰੇਟਰ, ਵੀ ਆਰ ਨਾਟ ਅ ਹੋਟਲੀਅਰ, ਵੀ ਆਰ ਪ੍ਰੋਫੈਸ਼ਨਲਸ ਹੈਲਪਿੰਗ ਦੋਸ ਚਿਲਡਰਨ ਜਿਨ੍ਹਾਂ ਦੇ ਮਾਂ ਪਿਓ ਅਫੋਰਡ ਨਹੀਂ ਕਰ ਸਕਦੇ। ਲੇਕਿਨ ਉਹ ਬੱਚੇ, ਮੇਰੀ ਡਾਟਰ ਨੇ ਪਲੱਸ ਟੂ ਕੀਤੀ, ਮੇਰੇ ਕੋਲ ਆਈ, ਕਹਿੰਦੇ ਵੀ ਕਹਿ ਮੇਰੇ ਕੋਲ ਨਾ ਨੋਰਮਲ ਗ੍ਰੈਜੂਏਸ਼ਨ ਨਹੀਂ ਕਰਨੀ ਹੈ। ਮੇਰੇ ਕੋਲ ਬੇਟਾ ਬਤਾਓ ਫਿਰ ਐਬਨੋਰਮਲ ਗ੍ਰੈਜੂਏਸ਼ਨ ਕਿਆ ਹੈ, ਕੁਛ ਤੋਂ ਬਤਾਓ। ਉਸਨੇ ਕਿਹਾ ਕਿ ਮੈਂ ਨਾ, ਮੇਰਾ ਮੀਡੀਆ ਐਂਟਰਟੇਨਮੈਂਟ 'ਚ ਬਹੁਤ ਸ਼ੌਕ ਹੈ, ਰੇਡੀਓ, ਟੈਲੀਵਿਜ਼ਨ, ਥੀਏਟਰ, ਮਿਊਜ਼ਿਕ, ਫਿਲਮਸ, ਐਨੀਮੇਸ਼ਨ, ਐਕਟਿੰਗ ਕਰਵਾਉਣਾ, ਐਕਟਿੰਗ ਕਰਨਾ ਨਹੀਂ, ਐਕਟਿੰਗ ਕਰਵਾਉਣਾ। ਡਾਇਰੈਕਟਰ ਜ਼ਿਆਦਾ ਇੰਪੋਰਟੈਂਟ ਹੈ ਸ਼ਾਹਰੁਖ ਖਾਨ ਤੋਂ, ਡਾਇਰੈਕਟਰ ਨੂੰ ਲੋਕ ਘੱਟ ਜਾਣਦੇ ਨੇ, ਬਟ ਰੋਹਿਤ ਸ਼ੈਟੀ ਇਜ਼ ਮੋਰ ਇੰਪੋਰਟੈਂਟ ਦੈਨ ਸ਼ਾਹਰੁਖ ਖਾਨ। ਸ਼ਾਹਰੁਖ ਖਾਨ ਚੂਜਾ ਜਾਊਗੀ, ਹੋਰ ਕੋਈ ਵੀ ਕੁਛ ਨਹੀਂ। ਡਾਇਰੈਕਟਰ ਤੋਂ ਬਗੈਰ ਸ਼ਾਹਰੁਖ ਖਾਨ ਕੁਛ ਨਹੀਂ। ਅਗਰ ਦੀਪਿਕਾ ਪਾਦੂਕੋਣ ਹੀਰੋਇਨ ਬਣ ਸਕਦੀ ਹੈ ਤਾਂ ਸੰਸਾਰ ਦੀ ਕੋਈ ਵੀ ਲੜਕੀ ਹੀਰੋਇਨ ਬਣ ਸਕਦੀ ਹੈ। ਸੱਚ ਇਨ ਆਰਡਨਰੀ ਗਰਲ ਤੁਸੀਂ ਉਹਨੂੰ ਬਗੈਰ ਮੇਕਅਪ ਦੇ ਪਹਿਲੀ ਫਿਲਮ ਤੋਂ ਪਹਿਲੇ ਸਾਰਾ ਕੁਛ ਅਗਰ ਕਦੀ ਦੇਖਿਆ ਹੁੰਦਾ ਤੁਸੀਂ ਕਹਿੰਦੇ ਇਹ ਹੀਰੋਇਨ ਬਣ ਸਕਦੀ ਹੈ। ਕੰਗਨਾ ਰਣਾਵਤ ਨੂੰ ਤੁਸੀਂ ਅਗਰ ਕਦੀ ਚੰਡੀਗੜ੍ਹ ਦੇ ਕਾਲਜ ਦੇ ਅੰਦਰ ਫਾਈਨਲ ਇਅਰ ਗ੍ਰੈਜੂਏਸ਼ਨ 'ਚ ਦੇਖਿਆ ਹੁੰਦਾ ਤੁਸੀਂ ਕਹਿੰਦੇ ਇਹ ਕੁੜੀ ਹੀਰੋਇਨ ਬਣ ਸਕਦੀ ਹੈ। And when you see now today that movie, Manu, that Tanu, Vatsh and Kiya Urbad, the returns Kiya Urbad on TV, you see, dekho, koi kagna rena, practice. Jo chi bhi tusi sikhni hai, jo chi bhi tusi janna hai, ode andar apna pura da pura yogdan, finishing school de andar, har bache di personality, aur har bache di communication skill de kaam kita jayega, ke tode college aa reha hai, ਪੰਜਾਬ 'ਚ 48 ਕਾਲਜਿਸ ਹੈਗੇ ਨੇ ਜਿਹੜੇ ਗੌਰਮੈਂਟ ਕਾਲਜਿਸ ਨੇ, ਉਹਨਾਂ 'ਚੋਂ 13 ਕਾਲਜਿਸ ਨੂੰ ਚੁਣਿਆ ਗਿਆ ਹੈ ਜਿਹਦੇ 'ਚੋਂ ਆਪ ਜੀ ਦਾ ਇੱਕ ਕਾਲਜ ਹੈ ਜਿਹਦੇ 'ਚ ਫਿਨਿਸ਼ਿੰਗ ਸਕੂਲ ਸੈਟਅਪ ਹੈ। ਹਰ ਰੋਜ਼ ਚੰਡੀਗੜ੍ਹ ਤੋਂ ਲੈਕਚਰ ਹੋਏਗਾ। ਮੈਂ ਕੁਛ ਹੋਰ ਸੀਕ੍ਰੇਟ ਕਰਾਂ, ਮੇਰੀ ਡਾਟਰ ਨੇ ਗ੍ਰੈਜੂਏਸ਼ਨ ਕੰਪਲੀਟ ਕੀਤੀ, ਸ਼ੀ ਡਿਡ ਇਨ ਫਿਲਮ ਡਾਇਰੈਕਸ਼ਨ, ਕਹਿੰਦੀ ਡੈਡ ਮਜ਼ਾ ਨਹੀਂ ਆਇਆ, ਮੈਂ ਹੁਣ ਇਸ ਤੋਂ ਬਾਅਦ ਥੋੜ੍ਹਾ ਹੋਰ ਕਰਨਾ। ਅਤੇ ਮੈਂ ਕਿਹਾ ਕੀ ਕਰਨਾ, ਮਾਸਟਰਸ ਕਰਨਾ। ਮੈਂ ਕਿਹਾ ਠੀਕ ਹੈ ਕਰੋ। ਮਾਸਟਰਸ ਕੀਤੀ ਉਹਨੇ ਵਿਸਲਿੰਗ ਬੋਰਡ ਦੇ ਨਾਲ, ਸੁਭਾਸ਼ ਵੇਰੀ ਅਕੈਡਮੀ ਦੇ ਨਾਲ। ਮਨਮੋਹਨ ਜੀ ਇਜ਼ ਆਵਰ ਚੇਅਰਮੈਨ ਫਾਰ ਦਾ ਮੀਡੀਆ ਐਂਟਰਟੇਨਮੈਂਟ ਡਿਪਾਰਟਮੈਂਟ। ਮਨਮੋਹਨ ਸਿੰਘ ਉਸ ਟਾਈਮ ਯਸ਼ ਚੋਪੜਾ ਦੇ ਸਿਨੇਮੈਟੋਗ੍ਰਾਫਰ ਹੁੰਦੇ ਸੀ। ਬਹੁਤ ਹੀ ਬਿਹਤਰੀਨ ਫਿਲਮਾਂ, ਜਿਹੜਾ ਕੈਮਰਾਮੈਨ ਹੁੰਦਾ ਹੈ ਉਹ ਡਾਇਰੈਕਟਰ ਦੀ ਸੋਚ ਨੂੰ ਕੈਮਰੇ ਦੀ ਰਾਹੀਂ ਫੋਟੋ 'ਚ ਚੇਂਜ ਕਰਦਾ ਹੈ। ਦਿਲ ਤੋਂ ਪਾਗਲ ਹੈ, ਦਿਲ ਵਾਲੇ ਦੁਲਹਨੀਆਂ ਲੈ ਜਾਣਗੇ। ਇਸ ਸਾਰਿਆਂ ਦੇ ਸਿਨੇਮੈਟੋਗ੍ਰਾਫਰ ਪੰਜਾਬ ਦੇ ਮਨਮੋਹਨ ਸਿੰਘ ਨੇ। ਹਰਭਜਨ ਮਾਨ ਨੂੰ ਸਿੰਗਿੰਗ ਤੋਂ ਐਕਟਿੰਗ 'ਚ ਲਿਆਉਣ ਵਾਲਾ ਮਨਮੋਹਨ ਸਿੰਘ ਹੈ। ਉਸ ਤੋਂ ਬਾਅਦ ਮਾਈ ਡਾਟਰ ਵਰਕਡ ਐਜ਼ ਏ ਅਸਿਸਟੈਂਟ ਡਾਇਰੈਕਟਰ ਵਿਦ ਮਨਮੋਹਨ ਜੀ ਫਾਰ 8 ਫਿਲਮਸ। ਅਸਲ ਮਾਨ ਵਤਨਾ ਦਾ, ਯਾਰਾ ਨਾਲ ਬਹਾਰਾ, ਦਿਲ ਆਪਣਾ ਪੰਜਾਬੀ, ਮਿੱਟੀ ਵਾਜਾ ਮਾਰਦੀ, ਮੁੰਡੇ UK ਦੇ, ਹੁਣ ਇੱਕ ਫਿਰ ਆਈ ਦੁਬਾਰਾ, ਫਿਰ ਮੁੰਡੇ UK ਦੇ, ਪਤਾ ਨਹੀਂ ਕੀ ਇਸ ਸਾਲ ਕਰਕੇ ਉਹ ਦੁਬਾਰਾ ਇੱਕ ਪਿਕਚਰ ਆਈ। ਹਰੇਕ ਬੱਚੇ
ਬੱਚੇ ਨੂੰ ਇਹ ਸੋਚਣਾ ਹੈ, ਇਹ ਕਦੀ ਨਾ ਸੋਚੋ ਕਿ ਮੇਰੇ ਪੇਰੈਂਟਸ ਅਫੋਰਡ ਨਹੀਂ ਕਰ ਸਕਦੇ। ਅੱਜ ਅਗਰ ਤੁਹਾਡੀ ਇੱਕ ਸ਼ਖਸ ਨਾਲ ਦੋਸਤੀ ਹੈ ਤਾਂ ਤੁਹਾਨੂੰ ਦੁਨੀਆ 'ਚ ਹੋਰ ਕੋਈ ਨਹੀਂ ਚਾਹੀਦਾ, ਉਹਦਾ ਨਾਂ ਹੈ ਗੂਗਲ ਬਾਬਾ। ਅਗਰ ਗੂਗਲ ਬਾਬੇ ਨਾਲ ਤੁਹਾਡੀ ਦੋਸਤੀ ਹੈ ਔਰ ਗੂਗਲ ਦੀ ਤੁਹਾਡੇ ਦਾਦਾ ਜੀ ਹੈਗੇ ਨੇ ਤਾਂ ਤੁਹਾਨੂੰ ਕਿਸੇ ਹੋਰ ਦੀ ਲੋੜ ਨਹੀਂ। ਇੰਟਰਨੈਟ ਕਨੈਕਸ਼ਨ, 24 ਘੰਟੇ ਦਾ ਸਹੀ ਇਸਤੇਮਾਲ, ਫਿਨਿਸ਼ਿੰਗ ਸਕੂਲ ਦੇ ਪ੍ਰੋਸੈਸ ਦੇ ਥਰੂ ਪੂਰੀ ਚੀਜ਼ ਨੂੰ ਲੈ ਕੇ ਚੱਲੋ, ਯੂ ਕੈਨ ਡੂ ਵੰਡਰਸ। ਆਪਣੀ ਪਰਸਨੈਲਿਟੀ ਨੂੰ ਇੰਪਰੂਵ ਕਰੋ, ਇਸ ਦੇ ਨਾਲ ਨਾਲ ਆਪਣੀ ਕਮਿਊਨੀਕੇਸ਼ਨ ਸਕਿੱਲਸ ਨੂੰ ਇੰਪਰੂਵ ਕਰੋ। ਇਸ ਸਾਰੀ ਚੀਜ਼ ਨੂੰ ਲੈ ਕੇ ਅੱਛੇ ਤਰੀਕੇ ਨਾਲ ਉਸ ਤੋਂ ਬਾਅਦ ਇੱਕ ਜੋਬ ਮੇਲਾ ਲੱਗੇਗਾ। ਇਹ ਪੂਰਾ ਫਿਨਿਸ਼ਿੰਗ ਸਕੂਲ ਦਾ ਕਨਸੈਪਟ ਹੈ। ਪਹਿਲੀ ਨਵੰਬਰ ਦੇ ਕਰੀਬ ਤੁਹਾਡੀ ਕਲਾਸਿਸ ਸ਼ੁਰੂ ਹੋ ਜਾਣਗੀਆਂ। ਬੜਾ ਫਿਨਿਸ਼ਿੰਗ ਸਕੂਲ ਮੈਂ ਹੁਣ ਉੱਤੇ ਦੇਖਿਆ ਹੈ, ਬੜਾ ਅੱਛਾ ਬਣ ਰਿਹਾ ਹੈ ਔਰ ਗਰੂਮਿੰਗ ਲੈਬਸ ਅਲੱਗ ਬਣ ਰਹੀਆਂ ਨੇ, ਮੇਲ ਗਰੂਮਿੰਗ ਲੈਬ, ਫੀਮੇਲ ਗਰੂਮਿੰਗ ਲੈਬ ਔਰ ਤੁਹਾਡੇ ਉਸ ਤੋਂ ਨਾਲ ਨਾਲ ਫਿਰ ਕੰਪਿਊਟਰ ਸਿੱਖਣ ਦਾ ਹਰ ਬੱਚੇ ਨੂੰ ਮੌਕਾ ਮਿਲੇਗਾ। ਯੂ ਵਿਲ ਲਰਨ ਸਮਥਿੰਗ ਨਿਊ ਵਿਚ ਇੱਕ ਹੁੰਦਾ ਨੋਰਮਲ ਕੰਪਿਊਟਰ ਤੇ ਮੈਂ ਆਪਣਾ ਟਾਈਪਿੰਗ ਸਿੱਖ ਲਈ, ਈਮੇਲ ਭੇਜਦਾ, ਈਮੇਲ ਕਰ ਲਿਆ, ਬਰਾਊਜ਼ ਕਰ ਲਿਆ, ਸਭ ਕੁਛ। ਇੱਥੇ ਤੁਹਾਨੂੰ ਸਮਝ ਆਏਗੀ ਕਿ ਕੰਪਿਊਟਰ ਦਾ ਮੈਂ ਸਹੀ ਇਸਤੇਮਾਲ ਗੂਗਲ ਦੇ ਰਾਹੀਂ ਕਿਸ ਤਰ੍ਹਾਂ ਕਰ ਸਕਦਾ। ਫਿਊਚਰ ਦੇ ਅੰਦਰ ਬੱਚਾ ਨੈਟ ਕੁਆਲੀਫਾਈਡ ਨਹੀਂ ਚਾਹੀਦਾ ਹੋਵੇਗਾ, ਨੈਟ ਦੀ ਐਕ੍ਰੀਡੇਸ਼ਨ ਕਿਸੇ ਕਾਲਜ ਨੂੰ ਨਹੀਂ ਚਾਹੀਦੀ ਹੋਵੇਗੀ। ਟੀਚਰ ਵਾਸਤੇ ਇਹ ਹੋਵੇਗਾ ਤੁਸੀਂ ਗੂਗਲ ਸਰਟੀਫਾਈਡ ਹੋ ਕੇ ਨਹੀਂ ਹੋ, ਬਿਕੋਜ਼ ਐਜੂਕੇਸ਼ਨ ਚੇਂਜ ਹੋ ਰਹੀ ਹੈ, ਸਭ ਕੁਝ ਚੇਂਜ ਹੋ ਰਿਹਾ ਹੈ, ਉਹਦੇ ਨਾਲ ਨਾਲ ਐਜੂਕੇਸ਼ਨ ਸਿਸਟਮ ਚੇਂਜ ਹੋ ਰਿਹਾ ਹੈ। ਔਰ ਇਸ ਕਾਲਜ 'ਚ ਮੈਨੂੰ ਪ੍ਰਿੰਸੀਪਲ ਸਾਹਿਬ ਨੇ, ਟੀਚਰਸ ਨੇ, ਸਾਡੇ ਰੂਸਾ ਦੇ ਸਾਡੀ ਕੋਆਰਡੀਨੇਸ਼ਨ ਟੀਮ ਨੇ ਦੱਸਿਆ ਕਿ ਇੱਥੋਂ ਬੜੇ ਅੱਛੇ ਅੱਛੇ ਸ਼ਖਸ ਔਰ ਬਹੁਤ ਹੀ ਅੱਛੀ ਸ਼ਖਸੀਅਤਾਂ ਇਸ ਕਾਲਜ ਤੋਂ ਪੜ੍ਹ ਕੇ ਗਈਆਂ ਨੇ ਔਰ ਕਿੱਥੇ ਤੋਂ ਕਿੱਥੇ ਪਹੁੰਚੀਆਂ ਨੇ। ਆਈ ਐਮ ਪ੍ਰੀਟੀ ਸ਼ੋਰ ਕਿ ਇਹ ਜਿਹੜੇ ਬੱਚੇ ਨੇ, ਬੋਇਜ਼ ਐਂਡ ਗਰਲਸ, ਯੂ ਵਿਲ ਆਲਸੋ ਡੂ ਵੰਡਰਸ ਇਨ ਯੋਰ ਲਾਈਫ। ਤੁਸੀਂ ਵੀ ਬਹੁਤ ਕੁਝ ਕਰ ਸਕਦੇ ਹੋ, ਤੁਸੀਂ ਵੀ ਬਹੁਤ ਚੀਜ਼ਾਂ ਅੱਗੇ ਵਧਾ ਸਕਦੇ ਹੋ ਔਰ ਇੰਨਾ ਕੁਝ ਲਾਈਫ 'ਚ ਚੰਗਾ ਹੋ ਸਕਦਾ ਹੈ, ਤੁਸੀਂ ਸੋਚ ਹੀ ਨਹੀਂ ਸਕਦੇ। ਜਿੰਨੇ ਵੀ ਬੱਚੇ ਇੱਥੇ ਬੈਠੇ ਨੇ, ਕੋਈ ਬੱਚਾ ਮੈਨੂੰ ਅੱਜ ਇਹ ਨਹੀਂ ਕਹਿ ਸਕਦਾ ਕਿ 5 ਸਾਲ ਤੋਂ ਬਾਅਦ ਤੁਸੀਂ ਕੀ ਹੋਵੋਗੇ, 10 ਸਾਲ ਤੋਂ ਬਾਅਦ ਤੁਸੀਂ ਕੀ ਹੋਵੋਗੇ, 15 ਸਾਲ ਤੋਂ ਬਾਅਦ ਕਿਸੇ ਨੂੰ ਕੀ ਹੋਏਗਾ। ਕਿਸੇ ਨੂੰ ਕਿਸੇ ਦਾ ਪੋਟੈਂਸ਼ੀਅਲ ਦਾ ਨਹੀਂ ਪਤਾ। ਦ ਹੋਲ ਐਫਰਟਸ ਆਫ ਫਿਨਿਸ਼ਿੰਗ ਸਕੂਲ ਇਜ਼ ਅਨਲੌਕ ਯੋਰ ਪੋਟੈਂਸ਼ੀਅਲ। ਆਪਣੀ ਸ਼ਕਤੀ ਪਹਿਚਾਨੋ, ਆਪਣੇ ਆਪ ਨੂੰ ਜਾਣੋ। ਸਾਰੇ ਬੱਚੇ ਮੇਰੇ ਨਾਲ ਇੱਕ ਵਾਰੀ ਉੱਚਾ ਉੱਚਾ ਬੋਲਣਗੇ, ਜਿੰਨਾ ਉੱਚੀ ਬੋਲ ਸਕਦੇ ਹੋ, ਜਿੰਨੀ ਤਾਕਤ ਹੈ, ਜਿੰਨੇ ਐਫਰਟਸ ਨੇ, ਉਹਨਾਂ ਤੁਸੀਂ ਉੱਚਾ ਬੋਲਣਾ ਹੈ। ਮੈਨੂੰ ਹਰੇਕ ਬੱਚੇ ਦੀ ਆਵਾਜ਼, ਕਿਉਂਕਿ ਇਹ ਮੌਕਾ ਤੁਹਾਨੂੰ ਸਹੀ ਬੋਲੇਗਾ। ਅਗਰ ਮੈਂ ਤੁਹਾਨੂੰ ਇੱਥੇ ਬੁਲਾ ਕੇ ਅੰਗਰੇਜ਼ੀ 'ਚ 5 ਸੈਂਟੈਂਸ ਬੋਲਣ ਵਾਸਤੇ ਕਹਾਂ ਤਾਂ ਤੁਹਾਡਾ ਗਲਾ ਵੀ ਸੁੱਕੇਗਾ, ਤੁਹਾਡੀ ਟੰਗ ਵੀ ਕੰਬੇਗੀ, ਤੁਹਾਨੂੰ ਪਾਣੀ ਵੀ ਚਾਹੀਦਾ ਹੋਵੇਗਾ, ਤੁਸੀਂ ਲੱਕੜੀ ਨੂੰ ਵੀ ਹੋਲਡ ਕਰਕੇ ਰੱਖੋਗੇ। ਇਹ ਸਾਰੀਆਂ ਚੀਜ਼ਾਂ ਦੇ ਇਹ ਮੌਕਾ ਜਿਹੜਾ ਮੈਂ ਤੁਹਾਨੂੰ ਦੇ ਰਿਹਾ, ਦਿਸ ਇਜ਼ ਕਾਲਡ ਸੈਲਫ ਡਿਵੈਲਪਮੈਂਟ, ਸੈਲਫ ਲਰਨਿੰਗ। ਹਰ ਇੱਕ ਬੱਚਾ ਤੇਰੇ ਨਾਲ ਉੱਚਾ ਉੱਚਾ ਬੋਲੇਗਾ, ਟੂਡੇ ਇਜ਼ ਮਾਈ ਡੇ, important and happy.
universe. To this universe. I am the best. I am the best. I am the best. I am the best. और ये बोलते हुए I am the best जितनी ऊंची बोल सकते हो शोर मचाओ और clapping करो. Say I am the best. Clap. शोर नहीं मचाएगा उन्हें पाप लगेगा सवेरे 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 पाप लगेगा जरा बच्चा शोर नहीं मचाएगा बिकॉज मैं तुम्हें मदद कर रहा हूं कई बार तुम शर्मीले हो कई बार तुम घबराते हो आई वॉन्ट टू ब्रिंग दैट कॉन्फिडेंस इन यू क्योंकि जब तुम अपने वोकल कॉर्ड्स को खोलोगे तुम्हारी कम्युनिकेशन स्किल अपने आप अच्छी होगी पढ़ाई अलग तरीके की सी किसी ना गल नहीं करता अपने बारे च दसदा नहीं अपने टैलेंट के बारे च नहीं दसदा उन कौन जानेगा यू हैव टू टेल द वर्ल्ड आई एम इंसिस्टिंग I am there. Wait for me. This company needs me. Without me, your company cannot earn profits. If I join your company, I will bring wonders to your company. Pay me what I deserve. It is possible hai jab tujhe bande ne tujhse kahoge to kisi bande ko pyar nahi kar sakte jab tak wo ye na kaho I love you. Nahi kar sakte. Dekhiye isse hamare nikal gaye. सारे टीचर्स का मैं बहुत बहुत शुक्रिया अदा